हाँ जी सर, किवें हाल चाल? ਸਰ ਬਹੁਤ ਵਧੀਆ। ਵੈਰੀ ਗੁੱਡ। ਕਿੱਥੇ ਰਹਿੰਦੇ? ਸਰ ਮੈਂ ਸਰਥਲੀ ਰਹਿੰਦਾ। ਓਕੇ। ਹਾਂਜੀ, ਸਰਥਲੀ ਪਿੰਡ ਹੈ ਨੂਰਪੁਰ ਵੇਦੀ ਕੋਲ। ਓਕੇ। ਹਾਂਜੀ, ਤੇ ਜੋਬ ਕਰਦੇ ਹੋ? ਬਿਲਕੁਲ ਜੀ ਜੋਬ ਕਰਦਾ। ਓਕੇ। ਤੇ ਸ਼ੌਪਨੈਟ 'ਚ ਕਦੋਂ ਜੁੜੇ? ਸ਼ੌਪਨੈਟ ਜੀ ਮੈਂ ਲੋਕਡਾਊਨ ਤੋਂ ਪਹਿਲਾਂ ਜੁੜਿਆ था, 1-2 ਮਹੀਨੇ ਪਹਿਲਾਂ। ਓਕੇ। ਹਾਂਜੀ ਤੇ ਤੁਹਾਡੇ ਸ਼ੌਪਨੈਟ ਜੁੜਨ ਦਾ ਰੀਜ਼ਨ ਕੀ ਸੀਗਾ? ਸਰ, ਜਿਹੜਾ ਮੇਨ ਰੀਜ਼ਨ था ਉਹ ਮੇਰੀ ਕਫ ਦੀ ਖਾਂਸੀ, ਮੈਨੂੰ ਖਾਂਸੀ ਬਹੁਤ ਹੁੰਦੀ। ਓਕੇ। 1 ਮੰਥ ਤੱਕ ਮੈਨੂੰ ਲਗਾਤਾਰ ਖਾਂਸੀ ਆ ਰਹੀ ਸੀ ਤੇ ਮੈਂ ਪਹਿਲਾਂ ਮੈਂ ਰੋਪੜ 'ਚ ਰਹਿੰਦਾ ਸੀ। ਲੋਕਡਾਊਨ ਤੋਂ ਪਹਿਲਾਂ ਰੋਪੜ 'ਚ ਰਹਿੰਦੇ ਸੀ ਓਕੇ। ਤੇ ਰੋਪੜ ਦੇ ਵਿੱਚ ਕਾਫੀ ਸਾਰੇ ਡਾਕਟਰਸ ਕੋਲ ਗਿਆ ਮੈਂ ਤੇ ਉਹਨਾਂ ਦੀ ਮੈਡੀਸਿਨਸ ਟਰਾਈ ਕੀਤੀਆਂ, 7-7 ਦਿਨ 8-8 ਦਿਨ ਲਗਾਤਾਰ ਖਾਧੀਆਂ। ਉਹਦੇ ਨਾਲ ਵੈਸੇ ਵੀ ਪ੍ਰੋਬਲਮ ਆਉਣ ਲੱਗ ਪੈਂਦੀ। ਤੁਸੀਂ ਕੋਈ ਐਲੋਪੈਥਿਕ ਮੈਡੀਸਿਨ ਲੰਬੇ ਟਾਈਮ ਤੱਕ ਲਓ ਤਾਂ ਪ੍ਰੋਬਲਮ ਆਉਂਦੀ ਬੋਡੀ ਦੇ ਅੰਦਰ। ਤੇ ਉਹ ਮੈਂ ਖਾਧੀ, ਇੱਕ ਡਾਕਟਰ ਤੋਂ ਲਈ, ਫਿਰ ਦੂਸਰੇ ਤੋਂ ਲਈ, ਫਿਰ ਤੀਸਰੇ ਤੋਂ ਲਈ। ਐਦਾਂ ਕਰਦੇ ਕਰਦੇ 1 ਮਹੀਨਾ ਹੋ ਗਿਆ ਤੇ ਮੈਨੂੰ ਆਰਾਮ ਨਹੀਂ ਆਇਆ। ਓਕੇ। ਉਸ ਤੋਂ ਬਾਅਦ ਮੈਨੂੰ ਸੁਦਾਗਰ ਸਿੰਘ ਜੀ ਮਿਲੇ, ਫਿਰ ਇਹਨਾਂ ਨੇ ਮੈਨੂੰ ਇੰਟਰੋਡਿਊਸ ਕਰਵਾਇਆ ਓਕੇ। ਕਿ ਸਾਡੇ ਪ੍ਰੋਡਕਟ ਹੈ, ਸਾਡੀ ਕੰਪਨੀ ਹੈ ਸ਼ੌਪਨੈਟ ਕੰਪਨੀ। ਤੇ ਇਹਨਾਂ ਨੇ ਮੈਨੂੰ ਆ ਪੰਚ ਤੁਲਸੀ, ਇਹ ਪੰਚ ਤੁਲਸੀ ਦਿਖਾਈ। ਅੱਛਾ, ਇਹ ਪ੍ਰੋਡਕਟ ਨਾਲ ਤੁਸੀਂ? ਹਾਂਜੀ, ਇਹ ਪ੍ਰੋਡਕਟ ਦੇ ਨਾਲ, ਪੰਚ ਤੁਲਸੀ ਦੇ ਨਾਲ ਓਕੇ। ਮੈਂ ਪੂਰੀ ਤਰ੍ਹਾਂ ਠੀਕ ਹੋਇਆ। ਇਹਨੂੰ ਮੈਂ ਕਿਸ ਤਰ੍ਹਾਂ ਯੂਜ਼ ਕਰਦਾ ਤਾ ਕਿ ਸਵੇਰੇ ਪਾਣੀ ਦੇ, ਜਿੱਦਾਂ ਇਹਨਾਂ ਨੇ ਮੈਨੂੰ ਦੱਸਿਆ ਤਾ, ਓਕੇ। ਸਵੇਰੇ ਪਾਣੀ ਦੇ ਵਿੱਚ 5 ਬੂੰਦਾਂ ਗਰਮ ਪਾਣੀ ਦੇ ਵਿੱਚ ਪਾ ਕੇ 1 ਗਲਾਸ ਦੀ ਫਿਰ ਮੈਂ ਪੀ ਲੈਂਦਾ ਤਾ। Okay. ਤੇ ਇਸ ਤਰ੍ਹਾਂ ਹੀ ਮੈਂ ਸ਼ਾਮ ਨੂੰ ਕਰਦਾ ਤਾ, ਸਿਰਫ 2 ਟਾਈਮ। ਓਕੇ। 2 ਟਾਈਮ ਮੈਂ ਇਸਤੇਮਾਲ ਕੀਤੀ। 7 ਦਿਨ ਦੇ ਅੰਦਰ ਅੰਦਰ ਮੈਂ ਪੂਰੀ ਤਰ੍ਹਾਂ ਠੀਕ ਹੋ ਗਿਆ, ਸਿਰਫ 1 ਤੁਲਸੀ ਦੇ ਨਾਲ। ਕੀ ਬਾਤ ਹੈ! 1 ਤੁਲਸੀ ਦੇ ਨਾਲ ਹੀ ਠੀਕ ਹੋ ਗਿਆ। ਬਲਕਿ 1 ਮਹੀਨੇ ਤੱਕ ਉਹ ਐਲੋਪੈਥਿਕ ਮੈਡੀਸਿਨਸ ਮੈਨੂੰ ਠੀਕ ਨਹੀਂ ਕਰ ਸਕੇ। 1 ਮਹੀਨਾ ਸੇ ਐਲੋਪੈਥੀ ਮੈਡੀਸਿਨ ਦੇ ਨਾਲ ਹਾਂਜੀ, ਆਪਣੇ ਆਪ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰੀ, ਬਿਲਕੁਲ ਪਰ ਹੋਈ ਨਹੀਂ। ਹੋਇਆ ਨਹੀਂ ਠੀਕ ਜੀ। ਔਰ ਇਹ ਪ੍ਰੋਬਲਮ ਮੈਨੂੰ ਕਾਫੀ ਲੰਬੇ ਟਾਈਮ ਤੋਂ ਸੀ। ਹਰ ਸਾਲ ਮੈਨੂੰ ਖੰਘ, ਜਿੱਦਾਂ ਸਰਦੀਆਂ ਸਟਾਰਟ ਹੁੰਦੀਆਂ ਉਹਦੇ ਵਿੱਚ ਖੰਘ ਆਉਂਦੀ ਹੈ। ਹੁਣ ਤੁਸੀਂ ਬਿਲਕੁਲ ਠੀਕ ਹੋ? ਹੁਣ ਬਿਲਕੁਲ ਠੀਕ ਹੈ ਜੀ, ਕੋਈ ਬਿਮਾਰੀ ਨਹੀਂ। ਜੇ ਉੱਦਾਂ ਵੀ ਮਾੜਾ ਮੋਟਾ ਜ਼ੁਕਾਮ ਵੀ ਆਉਂਦਾ ਹੈ ਤਾਂ ਜੇ ਮੈਂ 5 ਬੂੰਦਾਂ ਲੈ ਲਵਾਂ, ਨੋਰਮਲੀ ਲੈ ਲਵਾਂ, ਬਿਨਾਂ ਪਾਣੀ ਤੇ ਵੀ ਲੈ ਲੈਂਦਾ ਕਈ ਵਾਰ, ਤਾਂ ਅੱਧੇ ਘੰਟੇ ਦੇ ਅੰਦਰ ਅੰਦਰ ਜ਼ੁਕਾਮ ਠੀਕ ਹੋ ਜਾਂਦਾ। ਇਹ ਮੇਰਾ ਖੁਦ ਦਾ ਐਕਸਪੀਰੀਅੰਸ ਹੈ। ਵੈਰੀ ਗੁੱਡ। ਹਾਲੇ ਤੁਹਾਡਾ ਸ਼ੌਪਨੈਟ ਦੇ ਇੱਕ ਪ੍ਰੋਡਕਟ ਤੇ ਐਕਸਪੀਰੀਅੰਸ ਹੋਇਆ, ਬਿਲਕੁਲ ਜੀ, ਬਿਲਕੁਲ। ਜਿਸ ਦਿਨ ਬਾਕੀ ਪ੍ਰੋਡਕਟਸ ਐਕਸਪੀਰੀਅੰਸ ਤੁਹਾਡਾ ਪਰਸਨਲ ਹੋ ਗਿਆ, ਤੁਸੀਂ ਇਮੇਜਿਨ ਕਰਕੇ ਦੇਖੋ ਕਿ ਤੁਹਾਡਾ ਬਿਜ਼ਨਸ ਦੀ ਗਰੋਥ ਕਿੱਥੇ ਹੈ, ਬਿਲਕੁਲ। ਬਿਜ਼ਨਸ ਕਿੱਥੇ ਤੱਕ ਪਹੁੰਚੂਗਾ। ਤੁਸੀਂ ਰਿਜ਼ਲਟ ਉਹ ਦੱਸੋ ਜੋ ਤੁਸੀਂ ਫੀਲ ਕਰਿਆ। ਹਾਂਜੀ, ਹਾਲੇ ਬਾਕੀ ਪ੍ਰੋਡਕਟ ਚੈੱਕ ਕਰੇ। ਨਹੀਂ ਜੀ, ਬਾਕੀ ਮੇਰੀ ਰਿਕੁਐਸਟ ਹੈ ਤੁਹਾਨੂੰ ਕਿ ਜਿੱਦਾਂ ਸ਼ੌਪਨੈਟ ਦਾ ਇਹ ਪ੍ਰੋਡਕਟ ਯੂਜ਼ ਕਰਿਆ, ਸਾਰੇ ਪ੍ਰੋਡਕਟ ਤੁਹਾਡੇ ਘਰ ਵਿੱਚ ਯੂਜ਼ ਹੋਣੇ ਚਾਹੀਦੇ। ਠੀਕ ਹੈ ਜੀ, ਸਾਰੇ ਟੋਟਲ ਠੀਕ ਔਰ ਹੈ। ਗਜ਼ਬ ਦਾ ਰਿਜ਼ਲਟ ਤੁਹਾਨੂੰ। ਓਕੇ, ਓਕੇ, ਥੈਂਕ ਯੂ ਸੋ ਮਚ। ਥੈਂਕ ਯੂ ਸਰ।